गुरप्रसाद जप आदि सच जुगाद सच हैपी सच नानक होसी भी सच को ओंकार सतनाम करता पुरख निरपौ निर्वैर अकाल मूर्त अजूनी सैभं गुरप्रसाद जप आदि सच जुगाद सच हैपी सच नानक होसी पी सच इको ओंकार सतनाम करता पुरख निरपौ निर्वैर अकाल मूरत अजूनी सैभं गुरप्रसाद जप आदि सच जुगाद सच हैपी सच नानक होसी पी सच ओंकार सतनाम करता पुरख निरपौ निर्वैर अकाल मूरत अजूनी सैभं गुरप्रसाद जप आदि सच जुगाद सच हैपी सच नानक होसी पी सच इको ओंकार सतनाम करता पुरख निरपौ निर्वैर अकाल मूरत अजूनी सैभं गुरप्रसाद जप आदि सच जुगाद सच हैपी सच नानक होसी पी सच इको ओंकार सतनाम करता पुरख निरपौ निर्वैर अकाल मूरत अजूनी सैभं गुरप्रसाद जप आदि सच जुगाद सच हैपी सच नानक होसी पी सच कोई कर गल सुनावे हर नाम की सो लगे गुर सिखा मन मिठा। हाँ मन अर्पी सब तन अर्पी अर्पी सब देसा सिर अर्पी दसमीत प्यारे जो प्रभ दे संदेसा। मेरे हर प्रीतम की कोई बात सुनावे सो भाई सो मेरा वीर मिल मिल सखी गुण कहो मेरे प्रभ के लय सतगुर की मत तीर जन नानक की हर आस पजाओ हर दर्शन शांत शरीर जेड़ा मैनू गुरु नाल जोड़े मैनू गुरु दी गल सुनावे मैनू गुरु वाले पासे लेके जावे उन्दे वास्ते मैं की करा सब कोई अर्पण कर दिया मन तन देश जो भी है। मेरे हर प्रीतम की कोई बात सुनावे जेड़ा भी गल सुनावे वो मेरा भाई है वीर है। फरीदा जे मैं हुंदा वारिया मित्ता आइडिया जे मैं फरीदा जे मैं हुंदा वारिया जे मैं वारन वाली चीज होंदी मैं तेरे तो ये शरीर वार देंदा। हे मेरे मित्रा मैनू आके दर्शन देते आगे तो मैनू परमात्मा नाल जोड़िया मेरे अंदर गुण भरे औगुण कढ़े तो के इस शरीर नू औगुण बड़े चंगे लगते हैं औगुणा नू बड़ी छेती ग्रहण करता गुण नहीं छेती ग्रहण करता गुणा बड़ी छेती पकड़ता है।
ਜਿਵੇਂ ਧਰਤੀ ਜਿਹੜੀਆਂ ਚੀਜ਼ਾਂ ਨੂੰ ਆਪਾਂ ਨੂੰ ਫਾਇਦਾ ਨਹੀਂ ਨਾ ਹੁੰਦਾ, ਐਵੇਂ ਫੁੱਟ ਖਲੋਂਦੀ ਹੈ। ਖੇਤ ਨੂੰ ਵਾਹੋ, ਪਾਣੀ ਲਾਓ, ਉਹਦੇ 'ਚ ਬੀਜ ਕੋਈ ਨਹੀਂ ਪਾਇਆ ਪਰ ਸਾਰਾ ਖੇਤ ਹਰਾ ਭਰਾ ਹੋ ਗਿਆ, ਪਤਾ ਨਹੀਂ ਕੀ ਕੁਝ ਫੁੱਟ ਆਇਆ। ਇਹ ਕਿਉਂ ਨਿਕਲਿਆ ਹੈ, ਇਹਦਾ ਬੀਜ ਕਿੰਨੇ ਪਾਇਆ? ਆਪਾਂ ਤੁਹਾਨੂੰ ਵਾਹ ਕੇ ਸੁਕਾ ਕੇ, ਬਿਲਕੁਲ ਸਾਫ਼ ਧਰਤੀ ਸੀ ਪਰ ਇੰਨਾ ਕੁਝ ਫੁੱਟ ਆਇਆ। ਇਹ ਜਿਹੜੀਆਂ ਜਿਹੜੇ ਔਗਣ ਨੇ, ਜਿਹੜੀਆਂ ਮਾੜੀਆਂ ਚੀਜ਼ਾਂ ਨੇ, ਇਹ ਬੰਦੇ 'ਚ ਆਪਣੇ ਆਪ ਹੋ ਜਾਂਦੀਆਂ, ਪਰ ਚੰਗੀਆਂ ਵਾਹ ਕੇ ਬੀਜ ਕੇ ਕਰਨੀਆਂ ਪੈਂਦੀਆਂ। ਫਸਲ ਬੀਜਾਂਗੇ ਉਸ ਇੱਕ ਬੀਜ ਦੇ ਨਾਲ ਵੀਹ ਹੋਰ ਨਿਕਲ ਆਉਂਦੇ ਆ। ਪਹਿਲਾਂ ਗੋਡੀਆਂ ਕਰੀਦੀਆਂ ਸੀ, ਹੱਥੀਂ ਬੂਟੀਆਂ ਪੱਟੀ ਦੀਆਂ ਸੀ, ਹੁਣ ਸਪਰੇ ਕਰਦੀ ਤੀ, ਇਕੱਲੀ ਫਸਲ ਬਾਜਦੀ ਹੈ, ਬਾਕੀ ਸਭ ਮਰ ਜਾਂਦੇ। ਉਹਨੂੰ ਕਿੰਨੀ ਵਾਰੀ ਮਾਰਦੇ ਹਾਂ, ਗੁੱਲੀ ਡੰਡਾ ਬਾਥੂ ਆਪਾਂ ਮਾਰਤਾ, ਅਗਲੇ ਸਾਲ ਫਿਰ ਨਿਕਲਿਆ, ਫਿਰ ਪੈਦਾ ਹੋ ਗਏ। ਇਹ ਉਗਣ ਗੁਣਾ ਮਾਰੋ ਫਿਰ ਫੁੱਟ ਆਉਂਦੇ ਆ। ਇਹਨਾਂ ਨੂੰ ਹਰ ਮੌਕੇ ਯਤਨ ਮਾਰਨ ਦੇ ਰੱਖਣੇ ਆ। ਜੇ ਸਾਨੂੰ ਸਤਿਗੁਰੂ ਮਿਲੇ, ਗੁਰੂ ਮਿਲੇ, ਨਾਮ ਜਪਾਵੇ, ਸਾਡੀ ਲਿਵ ਲਾਵੇ, ਫਿਰ ਬਾਬਾ ਜੀ ਕਹਿੰਦੇ ਕਿ ਮੈਂ ਕਿਤੇ ਵਾਰਨ ਵਾਲੀ ਚੀਜ਼ ਹੁੰਦੀ ਨਾ, ਜਿਹੜੀ ਉੱਤੋਂ ਦੀ ਵਾਰੀ ਜਾਂਦੀ ਤੇਰੇ ਤੋਂ, ਅਤੇ ਮੈਂ ਆਪਣੇ ਸਰੀਰ ਨੂੰ ਵਾਰ ਦਿੰਦਾ। ਹੇ ਮਿੱਤਰਾ, ਤੂੰ ਮੈਨੂੰ ਆ ਕੇ ਕਿੰਨੀਆਂ ਚੰਗੀਆਂ ਗੱਲਾਂ ਸਿਖਾਈਆਂ ਨੇ, ਕਿੰਨੇ ਚੰਗੇ ਗੁਣ ਭਰੇ ਮੇਰੇ 'ਚ, ਮੈਨੂੰ ਕਿੱਡੀ ਲੇਵਲ ਆਈ ਤੂੰ, ਮੈਂ ਦੇਣਾ ਨਹੀਂ ਦੇ ਸਕਦਾ। ਮੈਂ ਕਹਿੰਦਾ ਮੈਂ ਆਪਣੇ ਆਪ ਨੂੰ ਤੇਰੇ ਤੋਂ ਵਾਰ ਦਿਆਂ, ਕੁਰਬਾਨ ਕਰ ਦਿਆਂ। ਕਹਿੰਦੇ ਤਨ ਮਨ ਕਾਟ ਕਾਟ ਸਭ ਅਰਪੀ, ਅਰਪੀ ਸਭ ਦੇਸਾਂ। ਤਨ ਮਨ ਕੱਟ ਕੇ, ਮਨ ਵੀ ਤਨ ਵੀ ਦੇਸ਼ ਵੀ, ਸਿਰ ਅਰਪੀ ਸਿਰ ਵੀ ਸੌਂਪਦੇ ਹਾਂ। ਜਿਹੜਾ ਮਾਨ ਸਨਮਾਨ ਵਾਲਾ ਸਿਰ ਹੈ ਨਾ, ਇਹ ਵੀ ਮੈਂ ਗੁਰੂ ਅੱਗੇ ਰੱਖਦੀ ਹਾਂ। ਜਿਹੜਾ ਗੁਰੂ ਦੀ ਗੱਲ ਸੁਣਾਉਂਦਾ ਹੈ ਉਹਦੇ ਅੱਗੇ, ਜਿਹੜਾ ਗੁਰੂ ਨਾਲ ਜੋੜਦਾ ਹੈ, ਜਿਹਨੇ ਸਾਨੂੰ ਗੁਰੂ ਦੀ ਲਿਵ ਲਾਈ ਹੈ, ਜੋ ਪ੍ਰਭ ਦੇ ਸੰਦੇਸਾ, ਗੁਰੂ ਨੇ ਸਾਨੂੰ ਨੇੜੇ ਵਿਖਾਤਾ, ਅਰਪਿਆ ਤਾਂ ਸੀਸ ਸਥਾਨ ਗੁਰ ਪਏ, ਸੰਗ ਪ੍ਰਭੂ ਦਿਖਾਇਆ, ਖਿਣਵੇਂ ਸਗੜਾ ਰੋਗ ਮਿਟਿਆ, ਮਨੋ ਚਿੰਤਿਆ ਪਾਇਆ। ਇਹ ਗੁਰੂ ਦੀ ਮਿਹਰ ਹੋਈ ਮੇਰੇ 'ਤੇ। ਮੈਂ ਮੂਰਖ ਬੇਸ਼ੁੱਧ, ਹਰ ਪਾਸੇ ਮਾੜੇ ਪਾਸੇ ਜਾਵਾਂ, ਹਰ ਪਾਸੇ ਦਿਮਾਗ ਪੁੱਠੇ ਪਾਸੇ ਲੱਗੇ, ਇਹ ਗੁਰੂ ਦੀ ਕਿਰਪਾ ਹੋਈ, ਜਿਹਨੇ ਆਪਣੇ ਚਰਨਾਂ 'ਚ ਲਾ ਲਿਆ। ਉਹਦਾ ਨਾਮ ਜਪਾਂ, ਉਹਦੀ ਸੇਵਾ ਕਰਾਂ, ਉਹਦੇ ਗੁਣ ਗਾਵਾਂ, ਭੋਗ ਲਵਾਵਾਂ, ਬਸਤਰ ਦੇਵਾਂ, ਉੱਪਰ ਮੱਥੇ ਟੇਕਾਂ, ਆਣ ਆਣ ਕੇ ਹਾਜ਼ਰੀਆਂ ਭਰਾਂ, ਦਰਸ਼ਨ ਕਰਾਂ, ਬਸ ਗੋਲਾ ਹੀ ਬਣ ਜਾਵਾਂ ਸੇਵਕ।
ਗੁਰੂ ਦੇ ਅੱਗੇ ਸਭ ਕੁਝ ਸੌਂਪ ਦੀਆਂ। ਤਨ ਮਨ ਦਿੱਤਾ ਹੈ ਬਾਬਾ ਜੀ, ਅਸਾਂ ਤੈਨੂੰ ਆਪਣੇ ਬਣਾਈ ਰੱਖ। ਤਨ ਮਨ ਦਿੱਤਾ ਹੈ ਬਾਬਾ ਜੀ, ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਤਨ ਮਨ ਦਿੱਤਾ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਤਨ ਮਨ ਦਿੱਤਾ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਦਿੱਤਾ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਆਪਣੀ ਬਣਾਈ ਰੱਖਣਾ, ਚਰਨਾਂ ਨਾਲ ਲਾਈ ਰੱਖਣਾ। ਆਪਣੇ ਬਣਾਈ ਰੱਖਣਾ, ਚਰਨਾਂ ਨਾਲ ਲਾਈ ਰੱਖਣਾ। ਤਨ ਮਨ ਦਿੱਤਾ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਤਨ ਮਨ ਦਿੱਤਾ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਆਪਣੀ ਬਣਾਈ ਰੱਖਣਾ, ਚਰਨਾਂ ਨਾਲ ਲਾਈ ਰੱਖਣਾ। ਆਪਣੀ ਬਣਾਈ ਰੱਖਣਾ, ਚਰਨਾਂ ਨਾਲ ਲਾਈ ਰੱਖਣਾ। ਹਰ ਮਰਦ ਦਾ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਹੈ। ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ, ਆਪਣੀ ਬਣਾਈ ਰੱਖਣਾ, ਚਰਨਾਂ ਨਾਲ ਲਾਈ ਰੱਖਣਾ। ਆਪਣੀ ਬਣਾਈ ਰੱਖਣਾ, ਚਰਨਾਂ ਨਾਲ ਲਾਈ ਰੱਖਣਾ। ਮਨ ਮਨ ਦਿੱਤਾ ਹੈ ਬਾਬਾ ਆਪਣੇ ਬਣਾਈ ਰੱਖਣਾ। ਦਿੱਤਾ ਹੈ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਤਨ ਮਨ ਬਾਬਾ ਜੀ ਅਸਾਂ ਤੈਨੂੰ ਆਪਣੇ ਬਣਾਈ ਰੱਖਣਾ। ਤਨ ਮਨ ਬਾਬਾ ਜੀ ਕੇਵਲ ਤੇ ਕੇਵਲ ਮੈਨੂੰ ਆਪਣੇ ਗੁਰੂ ਹੀ ਦਿਸਦੀ, ਹੋਰ ਕੋਈ ਦਿਸਦਾ ਨਹੀਂ। ਮੈਂ ਮੰਨ ਰਿਹਾ, ਮਹਿਸੂਸ ਕਰ ਰਿਹਾ, ਸਮਝ ਰਿਹਾ ਉਸਨੂੰ। ਅੱਜ ਦਿਸਦਾ ਗੁਰੂ ਇਕੱਲਾ, ਉੱਚਾ ਦਿਸਦਾ ਗੁਰੂ ਦਾ ਦੁਆਰਾ, ਬਾਕੀ ਸਾਰੇ ਨੀਵੇਂ ਦਿਸਦੇ, ਬਾਕੀ ਦਿਸਦੇ ਹੀ ਨਹੀਂ। ਸੁਲਤਾਨ ਬਾਹੂ ਨੇ ਕਿਹਾ ਹੈ,
भी मेरा सारा शरीर ना अखियां बन जान, ते इनिया अखियां लगन ए तन सारा अखियां होमन देखण वालियां ही होण। मैं सतगुरु वेखना रजा, मेरा सतगुरु जेड़ा सच्चा गुरु मैनू मिलिया है ना, उन्हों मैं वेख वेख के रजा ना। एक एक रोम विच कोट कोट अखी, एक दू जी पौ लख होवे, लख होवे लख बीस, ये लखा ही शरीर लखा ही मुखड़े लखा ही जीबा लग जाने के एक मुख विच। फिर मैं गुरु दा परमात्मा दा नाम जपा ते लख लख बारी एक नाम जगदीश। सुल्तान बाहू कहिंदा मेरियां सारियां शरीर अखियां ही बन जाण देखण आई, एक एक रोम विच कोट कोट अखी, एक खोलां ते एक कज्जां हू, एक नूं खोला एक नूं कज्जां। पर कहिंदा मैनूं फिर भी सबर ना आवे, इनियां नाल भी सबर ना आवे, मैं होर किसे वल भज्जा हूं, मैं होर कहां भी मैनू दूजिया लोगों की अखा भी मैनू मिल जाए, वह भी मैनू मिल जाए, भी ये मनुखिया मैनू दे दियो। कहिंदे आपदे मुरशद दा दीदार बाहू लख करोड़ी हज्जा हो, मुरशद दे दर्शन करोड़ वरी मक्के जावो, करोड़ा हज कर लो ते मुरशद दे दर्शन दे विचों ही करोड़ा हजां दा फल मिल जाए, लखां करोड़ां वारी तीर्थां ते जावे दर्शन करें, एक गुरु दा दर्शन कर लें ते लखां करोड़ां तीर्थां दा फल है। आखो श्री मां लखा करोड़ जन की दूर कियो मजन नानक, जन चरण राज मुख माथे लागी, आशा पूर्ण अनंत तरंगा, जन पार ब्रह्म जन की निर्मल महिमा। महापुरुष लुधियाने का एक गुरमुख प्यारा सी, किसी गुरमुख नाल मेल होया, उन्हें उन्हों अभ्यास करना दसिया क्यों रात को 12 बजे उठ के वाहिगुरु का सिमरन करना है, समाधि ला के ध्यान धर के वाहेगुरु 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 यही जपिया ध्यान धर के। दो अखरी सुनना भी है जपना भी है, ध्यान गुरु का सुने भी वाहेगुरु कन्ना नाल जपे भी, वो करदा करदा विशुद्ध हो जाए करे। दिने भी कई बारी डिग पे करे, कई कई घंटे ना उठे, क्योंकि कोई गुरु पूरा नहीं सी जड़ा अगे तोरे दसे। जपना तो आ गया, ध्यान लाना आ गया, उनका कंट्रोल ना आया, वो कई कई घंटे किन्ना किन्ना लंबा समा बेहोश हो जाए करे।
ਵਾਹਿਗੁਰੂ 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 ਚੱਲੀ ਜਾਵੇ। ਰਾੜੇ ਵਾਲੇ ਮਹਾਂਪੁਰਸ਼ਾਂ ਕੋਲ ਗਏ, ਹੋਰ ਕਈਆਂ ਕੋਲ ਗਏ, ਸਾਹਮਣੇ ਦੱਸਿਆ ਵੀ ਇਹਦਾ ਸਿਮਰਨ ਨਾਮ ਚੱਲ ਪਿਆ। ਬਾਬਾ ਮੀਆਂ ਸਦਾ ਮਹਾਂਪੁਰਸ਼ਾਂ ਕੋਲ ਗਏ, ਉਹ ਕਹਿੰਦੇ ਭਾਈ ਇਹ ਜਨ ਵੀ ਬਣ ਸਕਦਾ ਹੈ, ਜਿੰਨ ਵੀ ਬਣ ਸਕਦਾ ਹੈ। ਇੱਥੇ ਆ ਗਿਆ ਹੈ ਕਿ ਜਨ ਵੀ ਬਣ ਸਕਦਾ ਹੈ, ਜਿੰਨ ਵੀ ਬਣ ਸਕਦਾ ਹੈ। ਜਿੰਨ ਜਿਹੜੇ ਵੱਡੇ ਵੱਡੇ ਭੂਤ ਪ੍ਰੇਤ ਇਹ ਨਾਮ ਤੋਂ ਹੀ ਬਣੇ, ਪਰ ਇਹਨਾਂ ਨੂੰ ਨਾਮ ਪੁੱਠਾ ਪੈ ਗਿਆ। ਹਰਨਾਕਸ਼ ਨੇ ਨਾਮ ਜਪਿਆ, ਹੰਕਾਰ ਨਹੀਂ ਮਾਰਿਆ, ਮਨ ਨਹੀਂ ਸੋਧਿਆ, ਗੁਰੂ ਨਹੀਂ ਧਾਰਿਆ, ਨਿਮਰਤਾ ਨਹੀਂ ਆਈ। ਸਾਨੂੰ ਗੁਰੂ ਸਾਹਿਬ ਨਾਮ ਜਪਣ 'ਚ ਸਿਖਾਉਂਦੇ ਆ ਵੀ ਇੱਥੇ ਗਰੀਬੀ ਧਾਰ ਲਾ, ਇੱਥੇ ਨੀਵਾਂ ਹੋ ਜਾ, ਇੱਥੇ ਦਾਸ ਬਣ ਜਾ, ਇੱਥੇ ਸਹਿਣ ਕਰਨਾ। ਆਪਾਂ ਫਿਰ ਉਹ ਗੁਰੂ ਦੇ ਬਚਨ ਕਮਾਉਣੇ ਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰਦੇ ਹਾਂ, ਨਾਲ ਨਾਲ ਗੁਰੂ ਵਾਲੇ ਪਾਸੇ ਜੋੜਦੇ ਹਾਂ। ਇਹ ਸਾਨੂੰ ਸਤਿਗੁਰੂ ਰਸਤੇ ਦਿਖਾ ਰਹੇ ਆ। ਉਹ ਹੁਣ ਚੱਲਦਾ ਪਿਆ ਸਿਮਰਨ, ਪਰ ਕੰਟਰੋਲ ਨਹੀਂ। ਫਲ ਹੁੰਦਾ ਹੈ ਮਹਾਂਪੁਰਸ਼ਾਂ ਦਾ, ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਦਰਸ਼ਨਾਂ ਦਾ ਫਲ ਮਿਲਿਆ, ਸਿਆੜ ਵਾਲੇ ਮਹਾਂਪੁਰਖ ਮਿਲ ਗਏ। ਉਹ ਅੱਗੇ ਦੇ ਅੱਗੇ ਭੇਜ ਦਿੰਦੇ ਜਾ ਆਪਣੀ ਕਿਰਪਾ ਕਰਕੇ। ਬਾਬਾ ਜੀ ਸਿਆੜ ਵਾਲੇ ਕਹਿੰਦੇ ਜਨ ਬਣੇਗਾ ਜਾਂ ਜਿੰਨ। ਦਾਸ ਉਦੋਂ ਲੁਧਿਆਣੇ ਨਹਿਰ ਵਾਲੇ ਗੁਰਦੁਆਰੇ ਬਾਬਾ ਜੀ ਨੇ ਸੇਵਾ ਲਾਈ ਸੀ, ਫਿਰ ਇਵੇਂ ਬੇਹੋਸ਼ ਹੋ ਜਾਣਾ, ਕਰਨਾ ਚਰਨਾੜ ਜੀ ਆਉਣੀ, ਸਰੀਰ ਹਿੱਲਣਾ, ਬੇਹੋਸ਼ ਹੋ ਜਾਣਾ। ਬਾਬਾ ਕੁੰਦਨ ਸਿੰਘ ਮਹਾਰਾਜ ਕੋਲ ਇੱਥੇ ਲਿਆਏ, ਸੁਖਮਨੀ ਸਾਹਿਬ ਦੇ ਬਲਵੰਤ ਸਿੰਘ ਬਿਰਦੀ ਲੁਧਿਆਣੇ ਵਾਲੇ ਨਾਲ ਹੋਰ ਸੰਗੀ ਭਾਈ ਗੁਰਦੇਵ ਸਿੰਘ, ਬਾਬਾ ਜੀ ਕੋਲ ਲੈ ਕੇ ਆਏ। ਚਲੋ ਬਾਬਾ ਜੀ ਦੀ ਕਿਰਪਾ ਹੋਈ, ਨਾਨਕ ਸਾਹਿਬ ਦੀ ਧੂੜ ਮੱਥੇ ਨੂੰ ਲਾਈ, ਸੱਚਖੰਡ ਭੋਰਾ ਸਾਹਿਬ ਦਰਸ਼ਨ ਕੀਤੇ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਕੋਲ ਪੁੱਗਤੇ ਅਤੇ ਕਿਰਪਾ ਹੋ ਗਈ। ਮਹਾਂਪੁਰਖਾਂ ਦੇ ਦਰਸ਼ਨਾਂ ਦੇ ਨਾਲ ਕਿ ਲਿਬ ਹਟਾਉਣੀ, ਲਿਬ ਲਾਉਣੀ, ਇਹ ਢੰਗ ਜੁਗਤ ਆ ਗਈ। ਜੋੜ ਲੈਣਾ ਸਰੀਰ ਨੂੰ, ਹਟਾ ਲੈਣਾ ਸਰੀਰ, ਕੋਈ ਕੰਟਰੋਲ ਵਿੱਚ ਹੋਇਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜੈਸਾ ਸਤਿਗੁਰੂ ਸੁਣੀ ਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗੇ ਕਾ ਬਸੀਠ। ਵਿਛੜਿਆਂ ਨੂੰ ਮੇਲਦੇ ਆ, ਦਰਗਾਹ ਦੇ ਵਕੀਲ ਬਣਦੇ ਆ, ਵਕਾਲਤ ਕਰਦੇ ਸਾਡੇ ਸਰੀਰ 'ਚ ਮਹਾਂਪੁਰਖ, ਵਕੀਲ ਬਣ ਕੇ ਕੇਸ ਨਿਬੇੜਦੇ ਆ। ਹਰ ਦਰਗੇ ਕਾ ਬਸੀਠ, ਦਰਗਾਹ ਦੇ ਮਹਾਂਪੁਰਸ਼ ਵਕੀਲ ਨੇ। ਸਰੀਰ 'ਤੇ ਅਨੇਕਾਂ ਵਿਘਨ ਦੁੱਖ ਤਕਲੀਫਾਂ ਆਉਂਦੀਆਂ, ਸਾਧੂ ਸੰਤ ਮਹਾਂਪੁਰਸ਼ ਸਹਾਈ ਹੁੰਦੇ ਆ, ਵਿਘਨਾਂ ਤੋਂ ਬਚਾਉਂਦੇ ਆ, ਰੱਖਿਆ ਕਰਦੇ।
ਬੇੜਾ ਨਹੀਂ ਡੁੱਬਣ ਦਿੰਦੇ, ਮੋਢਾ ਲਾ ਦਿੰਦੇ। ਹੁੰਦਾ ਡੁੱਬਣ ਵਾਲਾ ਹੀ, ਡੁੱਬਣ ਨਾ ਦੇਣਾ ਐਡਾ ਵੱਡਾ ਕਾਰਜ। ਪਰ ਇਸ ਤੋਂ ਵੱਡਾ ਕਾਰਜ ਵੀ ਇਹ ਕਿ ਜੇ ਡੁੱਬ ਵੀ ਜਾਵੇ ਤਾਂ ਡੁੱਬੇ ਹੋਏ ਨੂੰ ਤਾਰ ਦੇਣਾ। ਆਖੋ ਸੀ ਬੇਬੇ ਨਾਨਕੀ ਨੂੰ ਕਿਹਾ ਤੇਰਾ ਵੀਰ ਡੁੱਬ ਗਿਆ ਹੈ, ਨਦੀ 'ਚ ਚੁੱਭੀ ਮਾਰੀ। ਨਾਨਕੀ ਕਹਿੰਦੀ ਨਹੀਂ, ਵੀਰ ਮੇਰਾ ਡੁੱਬਿਆ ਨਹੀਂ। ਉਹ ਕਿਵੇਂ ਡੁੱਬ ਸਕਦਾ ਹੈ? ਉਹ ਤਾਂ ਡੁੱਬਿਆਂ ਨੂੰ ਤਾਰਨ ਆਇਆ ਹੈ। ਜਿਹੜੇ ਬੜੀ ਦੇਰ ਦੇ ਡੁੱਬੇ ਪਏ ਹਨ, ਕੋਈ ਰਾਕਸ਼ ਬਣਿਆ, ਕੋਈ ਭੂਤ ਪ੍ਰੇਤ, ਕੋਈ ਦੈਂਤ, ਕੋਈ ਹੰਕਾਰੀ ਸੰਤ ਘਮੰਡੀ, ਕੋਈ ਠੱਗ ਬਣਿਆ, ਕੋਈ ਚੋਰ ਬਣਿਆ, ਉਹਨੇ ਤਾਂ ਤਾਰ ਨਹੀਂ ਆ। ਪੜੋ ਸਾਰੇ, ਤਾਰਦਾ ਹੀ ਮੇਰਾ ਵੀਰ ਡੁੱਬੇ ਹਨ। ਤਾਰਦਾ ਹੈ ਮੇਰਾ ਵੀਰ ਡੁੱਬਿਆ ਨੂੰ, ਤਾਰਦਾ ਹੈ ਮੇਰਾ ਵੀਰ ਡੁੱਬਿਆ ਨੂੰ, ਤਾਰਦਾ ਹੈ ਮੇਰਾ ਵੀਰ ਡੁੱਬਿਆ ਨੂੰ, ਤਾਰਦਾ ਹੈ ਓ ਗੁਰੂ ਨਾਨਕ ਡੁੱਬਿਆ ਨੂੰ, ਤਾਰਦਾ ਹੈ ਮੇਰਾ ਵੀਰ ਡੁੱਬਿਆ ਨੂੰ, ਤਾਰਦਾ ਹੈ ਮੇਰਾ ਵੀਰ ਡੁੱਬਿਆ ਨੂੰ, ਗੁਰੂ ਨਾਨਕ ਡੁੱਬਿਆ ਨੂੰ, ਹਾਰਦਾ ਮੇਰਾ ਵੀਰ ਡੁੱਬਿਆ ਨੂੰ, ਹਾਰਦਾ ਮੇਰਾ ਵੀਰ ਡੁੱਬਿਆ ਨੂੰ, ਡੁੱਬੇ ਤਾਰਨ ਆਇਆ। ਤੇ ਗੁਰੂ ਨਾਨਕ 70 ਸਾਲਾਂ ਵਾਸਤੇ ਨਹੀਂ ਆਏ ਸੀ ਕਿ ਤਲਵੰਡੀ ਆਏ, ਕਰਤਾਰਪੁਰ ਜੋਤੀ ਜੋਤ ਸਮਾ ਗਏ, ਨਹੀਂ ਆਏ ਹੀ ਨਹੀਂ, ਗਏ ਨਹੀਂ। ਕਿਤੇ ਗੁਰਬਾਣੀ 'ਚ ਨਹੀਂ ਲਿਖਿਆ ਗੁਰੂ ਨਾਨਕ ਚਲਾ ਗਿਆ, ਗੁਰੂ ਨਾਨਕ ਨਹੀਂ ਹੈਗਾ, ਗੁਰਬਾਣੀ ਨਹੀਂ ਕਹਿੰਦੀ। ਸਾਰੀ ਗੁਰਬਾਣੀ, ਸਾਰੇ ਗ੍ਰੰਥ ਸਿੱਧ ਕਰਦੇ ਆ ਕਿ ਗੁਰੂ ਨਾਨਕ ਹੁਣ ਵੀ ਹੈਗਾ, ਆਖੋ ਹੁਣ ਵੀ ਹਾਜ਼ਰ ਹੈ, ਹੁਣ ਵੀ ਤਾਰਦਾ। ਮਹਾਂਪੁਰਸ਼ ਪਰਮਾਤਮਾ ਦਾ ਗੁਰੂ ਨਾਨਕ ਦਾ ਰੂਪ ਨਹੀਂ, ਕਿਰਪਾ ਕਰਦੇ ਆ। ਰਾੜੇ ਵਾਲੇ ਮਹਾਂਪੁਰਖਾਂ ਨੇ ਕਿਰਪਾ ਕੀਤੀ, ਸਿਆੜ ਵਾਲਿਆਂ ਕੀਤੀ, ਬਾਬਾ ਕੁੰਦਨ ਸਿੰਘ ਮਹਾਰਾਜ ਨੇ ਕਿਰਪਾ ਕੀਤੀ, ਜਿਹੜਾ ਬੰਦਗੀ ਦਾ ਰਾਹ ਸੀ ਉਹਦੇ 'ਚ ਸਹਾਈ ਹੋਏ। ਪਰ ਸੰਗਤ ਮਹਾਂਪੁਰਖ ਦੀ ਕਰੇ, ਭਾਂਡੇ ਮਾਂਜੇ, ਪਾਣੀ ਟੋਵੇ, ਸਰੀਰ ਨੂੰ ਲੇਖੇ ਲਾਵੇ, ਫਿਰ ਦਾਤ ਮਿਲੇ,
ਫਿਰ ਵਸਤੂ ਸੰਭਾਲ ਲੈਂਦਾ ਹੈ, ਨਹੀਂ ਤਾਂ ਹੋਰ ਪਾਸੇ ਲੱਗ ਜਾਂਦਾ ਹੈ। ਉਹਨੂੰ ਦਾਤ ਤਾਂ ਮਿਲ ਗਈ, ਉਹ ਲੋਕਾਂ ਦੀ ਕੰਮ ਕਰੀ ਹੈ, ਕਿਸੇ ਨੂੰ ਕਹੇ ਤੂੰ ਇੰਝ ਕਰ ਲਾ ਆਹ ਤੇਰਾ ਕੰਮ ਹੋ ਜਾਏਗਾ, ਕਿਸੇ ਨੂੰ ਕਹੇ ਆ ਇੰਝ ਕਰ ਲਾ, ਦੁਨੀਆਂ 'ਚ ਹੀ ਖੁੱਭ ਗਿਆ। ਅੱਖੀਆਂ ਬੰਦ ਕਰਕੇ ਧਿਆਨ ਲਾ ਕੇ ਹਰ ਇੱਕ ਨੂੰ ਦੱਸਣ ਪੁੱਛਣ ਲੱਗ ਪਿਆ, ਦੁਨੀਆਂ ਵਾਲੇ ਪਾਸੇ, ਕੰਮ ਕਾਰ ਵਾਲੇ ਪਾਸੇ। ਉਹਨੇ ਲੁਧਿਆਣੇ 'ਚ ਨਿਗਲ ਦਾ ਕੰਮ ਚਲਾਇਆ, ਨਿਗਲ ਬਾਬਾ ਆਨੰਦ ਸਿੰਘ ਜੀ ਮਹਾਰਾਜ ਧਿਆਨ 'ਚ ਆਏ, ਉਹਨਾਂ ਨੇ ਕਿਹਾ ਵੀ ਆਹ ਚੀਜ਼ਾਂ ਪਾ ਦਿਆ ਕਰ, ਉਹਦੇ ਵਰਗਾ ਕੋਈ ਨਿਗਲ ਨਹੀਂ ਕਰਦਾ ਸੀ। ਉਹਦੇ ਕੋਲ ਨਿਗਲ ਕਰਾਉਣ ਵਾਸਤੇ ਆਉਣ ਅਲੋਏ ਦੇ ਸਮਾਨ ਨੂੰ, ਇਵੇਂ ਚੱਲ ਘੋੜਿਆਂ ਦੀ ਰੇਸ ਲੱਗਣੀ, ਉੱਥੇ ਭੱਜ ਚਲੇ ਜਾਣਾ ਪੈਸੇ ਜਿੱਤਣ ਵਾਸਤੇ ਕਿਤੇ ਸੱਟਿਆਂ ਵਾਲੇ ਪਾਸੇ, ਝੂਠੀ ਦੁਨੀਆਂ ਵਾਲੇ ਪਾਸੇ ਨੂੰ ਕਿਸੇ ਮਹਾਂਪੁਰਖ ਨੇ ਸੱਚ ਨਹੀਂ ਸਿਖਾਇਆ ਸੀ, ਸੰਗਤ ਨਹੀਂ ਕੀਤੀ ਸੀ। ਬਿਜਲੀ ਦੀਆਂ ਵੱਡੀਆਂ ਤਾਰਾਂ ਲੰਘਦੀਆਂ ਹੈ, ਇਹਨਾਂ ਨੂੰ ਅੱਗੇ ਕੰਟਰੋਲ ਟਰਾਂਸਫਾਰਮ ਬਿਜਲੀ ਨੂੰ ਕੰਟਰੋਲ ਕਰਨ ਵਾਸਤੇ, ਫਿਰ ਗਾਂ ਬੱਤੀਆਂ ਬਲਬਾਂ ਨੂੰ ਬਿਜਲੀ ਦੇਣ ਵਾਸਤੇ ਮੀਟਰ ਵਗੈਰਾ ਸਭ ਕੁਝ ਲੱਗਦੇ ਆ, ਫਿਰ ਕੰਟਰੋਲ ਹੁੰਦਾ ਹੈ। ਮਹਾਂਪੁਰਸ਼ ਇਸੇ ਤਰ੍ਹਾਂ ਉਹਨੂੰ ਆਪਣੇ ਕੰਟਰੋਲ 'ਚ ਰੱਖਦੇ ਆ, ਬੰਦਗੀ ਕਰਦੇ, ਨਾਮ ਜਪਦੇ, ਅੰਦਰਲੇ ਵਿਕਾਰ ਕੱਢਦੇ ਪਹਿਲੋਂ, ਫਿਰ ਜਪਦੇ ਆ, ਫਿਰ ਫਲ ਬਹੁਤ ਮਿਲਦਾ ਹੈ, ਫਿਰ ਦੁਨੀਆਂ ਦੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਬਾਬਾ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਆਪਦੀ ਮਾਇਆ ਨੂੰ ਮੋੜ ਲਓ, ਇਹ ਨਹੀਂ ਮੈਨੂੰ ਚਾਹੀਦੀਆਂ, ਆਉਂਦੇ ਆ ਬੜੀ ਬੜੀਆਂ ਚੀਜ਼ਾਂ। ਕਹਿੰਦੇ ਜੇ ਤੂੰ ਕਹੇ ਹੀਰੇ ਮੋਤੀ ਪੈਦਾ ਕਰਦੇ ਹਾਂ, ਜੇ ਤੂੰ ਕਹੇ ਮੋਤੀਆਂ ਦੇ ਮੰਦਰ ਸਾਰਦੇ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਇਹ ਕਿਸੇ ਕੰਮ ਦੇ ਨਹੀਂ, ਮੋਤੀ ਦਾ ਮੰਦਰ ਉਸਰੇ ਰਤਨੀ ਦਾ ਹੋਏ ਜੜਾਓ, ਭੀ ਤੇਰੀ ਕੀਮਤ ਨਾ ਪਵੇ ਹੋ ਕੇਵੜ ਆਖਣ, ਮੋਤੀਆਂ ਦੇ ਮਹਿਲ ਰਾਜ ਭਾਗ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ। ਇਹ ਕਮਾਈ ਹੋ ਗਈ ਸਰੀਰ ਦੀ। ਬਾਬਾ ਜੀ ਦੇ ਕੋਲ ਬਹੁਤ ਦੁਨੀਆਂ ਦਾ ਵੱਡਾ ਧਨਾੜ ਪੁੱਤਰ ਲੈਣ ਆਇਆ। ਬਾਬਾ ਜੀ ਆਪਦੇ ਸਾਰੇ ਸੇਵਕਾਂ ਨੂੰ ਕਹਿੰਦੇ ਵੀ ਸਾਰੀ ਦੁਨੀਆਂ ਦੀ ਮਾਇਆ ਇੱਕ ਪਾਸੇ, ਇਹਦੀ ਇਕੱਲੇ ਦੀ ਮਾਇਆ ਇੱਕ ਪਾਸੇ, ਇੰਨੀ ਜਿਹਨੇ ਇੰਨਾ ਰਾਜ ਭਾਗ ਸੁੱਖ ਭੋਗਣਾ ਹੈ ਭਾਈ ਇਹਦਾ ਪੁੱਤਰ ਬਣਾ ਦੇਣੇ, ਸਾਰੀ ਨਾਂਹ ਕਰਕੇ ਕਹਿੰਦੇ ਜੀ ਤੁਹਾਡੀ ਸੇਵਾ ਹੀ ਕਰਨੀ ਹੈ ਅਸੀਂ, ਅਸੀਂ ਨਹੀਂ ਇੰਨੀ ਮਾਇਆ, ਇੰਨੇ ਰਾਜ ਭਾਗ, ਇੰਨੇ ਸੁੱਖ ਸਾਨੂੰ ਸਾਡੇ ਲਈ ਕਿਸੇ ਕੰਮ ਦੀ ਨਹੀਂ, ਤੁਹਾਡੇ ਬਗੈਰ ਇਹ ਕਿਸੇ ਕੰਮ ਦੀ ਚੀਜ਼ ਨਹੀਂ, ਤੁਹਾਡੇ ਦਰਸ਼ਨ ਹੀ ਚਾਹੀਦੇ ਆ। ਸਾਰੇ ਸੇਵਕ ਮੰਨੇ ਨਹੀਂ ਨਾ ਕਰਕੇ, ਬਾਬਾ ਜੀ ਕੋਲ ਬੜੀ ਸੇਵਾ ਕਰਦਾ ਸੀ ਗੁਰਮੁਖ ਪਿਆਰਾ, ਬੜੇ ਪਾਠ ਸੰਪੜ ਪਾਠ ਵੀ ਕਰਾਏ। ਬਾਬਾ ਜੀ ਨੇ ਕਿਹਾ ਆਪਣੇ ਸੇਵਕਾਂ ਨੂੰ ਵੀ ਤੁਹਾਨੂੰ ਦੱਸੋ ਇਹਦੇ ਘਰ ਭੇਜ ਦੀਏ, ਗਰੀਬ ਤੋਂ ਗਰੀਬ ਵੀ ਨਾ ਕਰ ਗਿਆ। ਢੱਠਾ ਖੜਾ ਸੀ ਸਾਣ, ਇੱਥੇ ਹਲਟ ਸਰੋਵਰ ਕੋਲ ਚੱਲਦਾ ਸੀ, ਸਾਰੇ ਇਸ਼ਨਾਨ ਕਰਦੇ ਸੀ। ਉਹ ਬੈਲ ਢੱਠਾ ਖੂਹੀ ਦੇ ਅੱਗੇ ਲੱਗਦਾ ਸੀ ਗਾਂਧੀ 'ਤੇ, ਪਾਣੀ ਕੱਢਦਾ ਸੀ, ਸਾਰੇ ਇਸ਼ਨਾਨ ਕਰਦੇ ਸੀ। ਬਾਬਾ ਆਨੰਦ ਸਿੰਘ ਜੀ ਕਹਿੰਦੇ ਬਈ ਤੈਨੂੰ ਭੇਜ ਦੀਏ,
ਉਹਦੇ ਵੀ ਅੱਖਾਂ 'ਚੋਂ ਆਂਸੂ ਡਿੱਗਣ ਲੱਗ ਪਏ। ਬਾਬਾ ਜੀ ਨੇ ਦੇਖੋ ਬਈ ਇਹ ਪਸ਼ੂ ਦੀ ਜੂਨੀ 'ਚ ਇਹ ਵੀ ਕਹਿੰਦਾ ਮੈਂ ਨਹੀਂ ਜਾਣਾ, ਮੇਰੀ ਇਹ ਜੂਨ ਚੰਗੀ ਹੈ ਕਿ ਮੈਂ ਪਾਣੀ ਕੱਢਦਾ ਅਤੇ ਸਾਰੇ ਸੰਤ ਭਗਤ ਮਹਾਂਪੁਰਖ ਇਸ਼ਨਾਨ ਕਰਦੇ, ਬਾਬਾ ਨੰਦ ਸਿੰਘ ਵੀ ਇਸ਼ਨਾਨ ਕਰਦੇ ਆ, ਇਹ ਸੇਵਾ ਮੈਨੂੰ ਕਿੱਥੇ ਲੱਭੇਗੀ। ਮੈਨੂੰ ਪਸ਼ੂ ਦੀ ਜੂਨ ਵੀ ਚੰਗੀ ਹੈ ਕਿ ਮੈਨੂੰ ਸੇਵਾ ਦਿਨੇ ਰਾਤ ਮਿਲੀ, ਖਾਣ ਨੂੰ ਮਿਲੀ ਜਾਂਦਾ ਹੈ, ਸਭ ਦੇ ਮੈਂ ਦਰਸ਼ਨ ਕਰ ਲੈਂਦਾ, ਕੋਈ ਵਿਕਾਰ ਨਹੀਂ, ਕੋਈ ਨਿੰਦਿਆ ਚੁਗਲੀ ਨਹੀਂ, ਕੋਈ ਈਰਖਾ ਨਹੀਂ, ਮੈਨੂੰ ਤਾਂ ਸੇਵਾ ਬੜੀ ਚੰਗੀ ਹੈ। ਬਾਬਾ ਜੀ ਕਹਿੰਦੇ ਹੋਰ ਕੋਈ ਜਾਂਦਾ ਨਹੀਂ, ਬਈ ਤੂੰ ਹੀ ਚਲਾ ਜਾ। ਉਹ ਫਿਰ ਜਨਮਿਆ ਜਾ ਕੇ ਸ਼ੇਰਪੁਰੇ, ਬਾਬਾ ਜੀ ਦੇ ਪਿਆਰ ਵਾਲਾ ਪਰਿਵਾਰ ਸੀ, ਫਿਰ ਉਹਨੂੰ ਸਾਰੇ ਟੱਠਾ ਹੀ ਕਹਿੰਦੇ ਸੀ, ਪ੍ਰਸ਼ਾਦ ਹੁਣ ਵੀ ਸ਼ਾਇਦ ਹੈਗਾ, ਬਹੁਤ ਦੇਰ ਸਰਪੰਚ ਵੀ ਰਿਹਾ ਪਿੰਡ ਦਾ, ਸਾਰੇ ਟੱਟਾ ਹੀ ਕਹਿੰਦੇ ਸੀ। ਉਹਨੂੰ ਭੇਜਿਆ ਸੀ ਬਾਬਾ ਜੀ ਨੇ, ਮਹਾਂਪੁਰਸ਼ ਉਹਨਾਂ ਦੇ ਹੱਥ ਹੀ ਸਾਰਾ ਕੋਈ, ਸਭ ਤੋਂ ਪਹਿਲੋਂ ਇਹ ਆ ਕਿ ਸਾਡੇ ਵਿੱਚ ਚੰਗੇ ਗੁਣ, ਚੰਗੀ ਗੁਰੂ ਦੀ ਪ੍ਰੀਤ, ਇਹ ਚੀਜ਼ਾਂ ਆ ਜਾਣ। ਸ਼ਕਤੀਆਂ ਕੀ ਨੇ, ਇਹ ਤਾਂ ਰਾਵਣ ਕੋਲ ਵੀ ਹੈਗੀਆਂ ਸੀ, ਹਰਨਾਕਸ਼ ਕੋਲ ਵੀ ਹੈਗੀਆਂ ਸੀ। ਮੂਰਖ ਮੂਰਖ ਦਾ ਲੈ ਕੇ ਗਏ ਖਿਤਾਬ, ਇਹ ਕੀ ਚੀਜ਼ਾਂ ਨੇ। ਬਾਬਾ ਜੀ ਕਹਿੰਦੇ ਗੁਰੂ ਨਾਨਕ ਸਭ ਮੋੜ ਲਓ ਸਾਰੀਆਂ, ਮੈਨੂੰ ਨਹੀਂ ਚਾਹੀਦੀਆਂ, ਮੈਨੂੰ ਚਰਨਾਂ ਦਾ ਪਿਆਰ ਚਾਹੀਦਾ, ਚਰਨਾਂ ਦੀ ਪ੍ਰੀਤ ਚਾਹੀਦੀ, ਇਹ ਨਹੀਂ ਚਾਹੀਦੀਆਂ, ਇਹ ਮੇਰੇ ਕਿਸੇ ਕੰਮ ਨਹੀਂ, ਮੈਨੂੰ ਤੁਹਾਡੇ ਚਰਨ ਚਾਹੀਦੇ ਆ। ਨਾਮ ਚਾਹੀਦਾ ਹੈ ਬਾਬਾ ਜੀ, ਦਿਨ ਰਾਤ ਬਖਸ਼ਿਸ਼ਾਂ ਕਰਦੇ ਹਾਂ, ਇਹ ਚੰਗੇ ਸਰੀਰ ਨੇ ਜਿਹੜੇ ਗੁਰੂ ਵੱਲ ਆਉਂਦੇ ਆ, ਗੁਰੂ ਨੂੰ ਧਿਆਉਂਦੇ ਆ, ਨਾਮ ਜਪਦੇ ਆ, ਸੇਵਾ ਕਰਦੇ ਆ, ਸਿਮਰਨ ਕਰਦੇ, ਹੁਕਮਨਾਮਾ ਸੁਣੋ ਅਤੇ ਫਿਰ ਅੱਗੇ ਪਾਠ ਸ਼ੁਰੂ ਹੋਣਗੇ। ਪੁਰ ਚੁੱਕ ਦੀ ਖਿਮਾ, ਵਾਹਿਗੁਰੂ ਜੀ ਕਾ ਖਾਲਸਾ। Please subscribe to our YouTube channel Sri Putra Sahib to get more updates and new videos of Sant Baba Sukhdev Singh Ji Dera Rumi Putra Kala.